ਤੇ ਤੁਸੀਂ ਕਹਿੰਦੇ ਹੋ ਨਾ ਵੀ ਸਾਡੇ ਖਾਣ ਆ ਗਿਆ, ਕਹਿੰਦਾ ਵੀ ਤੁਹਾਡੇ ਖਾਣ ਨਹੀਂ ਆਇਆ, ਉਹ ਆਪਦਾ ਖਾਣ ਆਇਆ। ਉਹ ਆਪਦਾ ਖਾਣ ਆਇਆ ਵੀ ਜਿਹੜਾ ਤੁਹਾਡੇ ਨਾਲ ਬੀਜਿਆ ਹੋਇਆ ਪਤਾ ਨਹੀਂ ਕਿਹੜੇ ਜਨਮਾਂ ਦਾ, ਉਹ ਆਪਦਾ ਖਾਣ ਆਇਆ। ਜਿਹੜਾ ਖਾਣ ਆਉਂਦਾ ਜਿਹਨੂੰ ਖਵਾ ਸਕਦੇ ਹੋ ਉਹਨੂੰ ਰੱਜ ਕੇ ਖਵਾਓ। ਤੁਹਾਡੇ ਪਤਾ ਨਹੀਂ ਕਿੱਥੇ ਬੀਜਿਆ ਜਾਣਾ। ਨਾ ਪਾਣੀ ਓਏ ਕਿਸੇ ਲੁੱਟ ਨਹੀਂ ਲੈਣਾ, ਤੇਰਾ ਥੁੜਦਾ ਨਹੀਂ ਓ ਤੇ ਵਾਧੂ ਕੋ।